ਚਾਹੁੰਦੇ ਹੋ ਉਹ ਕਹਿੰਦੇ ਵੀ ਫਿਲਹਾਲ ਮੈਂ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਆਇਆ ਮੇਰਾ ਖਿਆਲ ਜਿਹੜੀ ਪਾਰਟੀ 'ਚ ਗਿਆ ਸੀ ਉੱਥੇ ਹੀ ਉਹਨੂੰ ਰਹਿਣਾ ਚਾਹੀਦਾ ਉੱਥੇ ਹੀ ਉਹਦਾ ਆਨੰਦ ਮਾਣਨਾ ਚਾਹੀਦਾ ਉਹਦੀ ਜਿਹੜਾ ਉਹਨਾਂ ਨੂੰ ਜਿੰਨਾ ਇੰਨਾ ਨਿੱਘ ਤੇ ਇੱਜ਼ਤ ਤੇ ਮਾਨ ਮਾਨ ਸਾਹਿਬ ਨੇ ਜੱਫੀ ਪਾ ਕੇ ਦਿੱਤਾ ਸੀ ਉਹ ਥੋੜਾ ਚਿਰ ਅਜੇ ਮਾਣਨਾ ਚਾਹੀਦਾ ਪਰ ਹੁਣ ਉਹ ਕਹਿੰਦੇ ਕਿ ਸਾਈ ਦੇ ਵਿੱਚ ਚਾਹੇ ਮੁੱਖ ਮੰਤਰੀ ਲੜੇ ਕਹਿੰਦੇ ਵੀ ਉਹਦੇ ਖਿਲਾਫ ਵੀ ਉਹ ਚੋਣ ਲੜਨ ਨੂੰ ਤਿਆਰ ਨੇ ਉਹ ਤਾਂ ਵੇਖੋ ਹਿੰਦੁਸਤਾਨ 'ਚ ਇੱਕ ਘੋੜਿਆਂ ਵਾਲਾ ਹੁੰਦਾ ਟਾਂਗੇ ਵਾਲਾ ਬੰਦਾ ਹੁੰਦਾ ਸੀ ਉਹ 18 ਰਾਸ਼ਟਰਪਤੀ ਦੀਆਂ ਚੋਣਾਂ ਲੜਿਆ ਸੀ 18 ਇਹ ਵੀ ਲੜ ਲੈਣ ਜੀ ਬਾਜਵਾ ਸਾਹਿਬ ਕਾਂਗਰਸ 'ਚ ਕੋਈ ਜਗ੍ਹਾ ਨਹੀਂ ਬਾਜਵਾ ਸਾਹਿਬ ਸ਼ੁਭੀ ਕਾਂਗਰਸ 'ਚ ਕੋਈ ਜਗ੍ਹਾ ਨਹੀਂ ਬਟ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਜਿਹੜੀ ਮਰਜ਼ੀ ਪਾਰਟੀ 'ਚ ਉਹ ਲੜਨਾ ਚਾਹਣ ਮੋਸਟ ਵੈਲਕਮ ਪਰ ਉਹ ਕਹਿ ਰਹੇ ਨੇ ਕਿ ਕਾਂਗਰਸ ਤੋਂ ਜਾਣ ਤੋਂ ਬਹੁਤ ਡੈਂਟ ਪਿਆ ਉਹਨਾਂ ਨੂੰ ਉਹਨਾਂ ਨੇ ਨਿੱਜੀ ਉਹਨਾਂ ਨੂੰ ਪਿਆ ਬਟ ਕਾਂਗਰਸ ਨੂੰ ਨਹੀਂ ਬਾਈਵਾ ਸਾਹਿਬ ਉਹ ਕਹਿੰਦੇ 27 ਦੇ ਵਿੱਚ ਆਪਾਂ ਛੱਡੀ ਆਪਾਂ ਜਿਸ ਬਾਈਵਾ ਸਾਹਿਬ ਬਾਈਵਾ ਸਾਹਿਬ ਸ਼ੁਭ ਸ਼ੁਭੀ ਬਾਰੇ ਕੀ ਕਹੋਗੇ ਦਲਵੀਰ ਸਿੰਘ ਗੋਲਡੀ ਨੇ ਆਮ ਆਦਮੀ ਪਾਰਟੀ ਛੱਡਤੀ ਹੁਣ ਕੀ ਕਹਿਣਾ ਚਾਹੁੰਦੇ ਹੋ ਉਹ ਕਹਿੰਦੇ ਵੀ ਫਿਲਹਾਲ ਮੈਂ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਆਇਆ ਮੇਰਾ ਖਿਆਲ ਜਿਹੜੀ ਪਾਰਟੀ 'ਚ ਗਿਆ ਸੀ ਉੱਥੇ ਹੀ ਉਹਨੂੰ ਰਹਿਣਾ ਚਾਹੀਦਾ ਉੱਥੇ ਹੀ ਉਹਦਾ ਆਨੰਦ ਮਾਣਨਾ ਚਾਹੀਦਾ ਉਹਦੀ ਜਿਹੜਾ ਉਹਨਾਂ ਨੂੰ ਜਿੰਨਾ ਇੰਨਾ ਨਿੱਘ ਤੇ ਇੱਜ਼ਤ ਤੇ ਮਾਨ ਮਾਨ ਸਾਹਿਬ ਨੇ ਜੱਫੀ ਪਾ ਕੇ ਦਿੱਤਾ ਸੀ ਉਹ ਥੋੜਾ ਚਿਰ ਅਜੇ ਮਾਣਨਾ ਚਾਹੀਦਾ ਪਰ ਹੁਣ ਉਹ ਕਹਿੰਦੇ ਕਿ ਸਾਈ ਦੇ ਵਿੱਚ ਚਾਹੇ ਮੁੱਖ ਮੰਤਰੀ ਲੜੇ ਕਹਿੰਦੇ ਵੀ ਉਹਦੇ ਖਿਲਾਫ ਵੀ ਉਹ ਚੋਣ ਲੜਨ ਨੂੰ ਤਿਆਰ ਨੇ ਉਹ ਤਾਂ ਵੇਖੋ ਹਿੰਦੁਸਤਾਨ 'ਚ ਇੱਕ ਘੋੜਿਆਂ ਵਾਲਾ ਹੁੰਦਾ ਟਾਂਗੇ ਵਾਲਾ ਬੰਦਾ ਹੁੰਦਾ ਸੀ ਉਹ 18 ਰਾਸ਼ਟਰਪਤੀ ਦੀਆਂ ਚੋਣਾਂ ਲੜਿਆ ਸੀ 18 ਇਹ ਵੀ ਲੜ ਲੈਣ ਜੀ ਬਾਜਵਾ ਸਾਹਿਬ ਕਾਂਗਰਸ 'ਚ ਕੋਈ ਜਗ੍ਹਾ ਨਹੀਂ ਬਾਜਵਾ ਸਾਹਿਬ ਸ਼ੁਭੀ ਕਾਂਗਰਸ 'ਚ ਕੋਈ ਜਗ੍ਹਾ ਨਹੀਂ ਬਟ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਜਿਹੜੀ ਮਰਜ਼ੀ ਪਾਰਟੀ 'ਚ ਉਹ ਲੜਨਾ ਚਾਹਣ ਮੋਸਟ ਵੈਲਕਮ ਪਰ ਉਹ ਕਹਿ ਰਹੇ ਨੇ ਕਿ ਕਾਂਗਰਸ ਤੋਂ ਜਾਣ ਤੋਂ ਬਹੁਤ ਡੈਂਟ ਪਿਆ ਉਹਨਾਂ ਨੂੰ ਉਹਨਾਂ ਨੇ ਨਿੱਜੀ ਉਹਨਾਂ ਨੂੰ ਪਿਆ ਬਟ ਕਾਂਗਰਸ ਨੂੰ ਨਹੀਂ ਬਾਈਵਾ ਸਾਹਿਬ ਉਹ ਕਹਿੰਦੇ 27 ਦੇ ਵਿੱਚ ਆਪਾਂ ਛੱਡੀ ਆਪਾਂ ਜਿਸ ਬਾਈਵਾ ਸਾਹਿਬ ਬਾਈਵਾ ਸਾਹਿਬ ਸ਼ੁਭ ਸ਼ੁਭੀ ਬਾਰੇ ਕੀ ਕਹੋਗੇ ਦਲਵੀਰ ਸਿੰਘ ਗੋਲਡੀ ਨੇ ਆਮ ਆਦਮੀ ਪਾਰਟੀ ਛੱਡਤੀ ਹੁਣ ਕੀ ਕਹਿਣਾ ਚਾਹੁੰਦੇ ਹੋ ਉਹ ਕਹਿੰਦੇ ਵੀ ਫਿਲਹਾਲ ਮੈਂ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਆਇਆ ਮੇਰਾ ਖਿਆਲ ਜਿਹੜੀ ਪਾਰਟੀ 'ਚ ਗਿਆ ਸੀ ਉੱਥੇ ਹੀ ਉਹਨੂੰ ਰਹਿਣਾ ਚਾਹੀਦਾ ਉੱਥੇ ਹੀ ਉਹਦਾ ਆਨੰਦ ਮਾਣਨਾ ਚਾਹੀਦਾ ਉਹਦੀ ਜਿਹੜਾ ਉਹਨਾਂ ਨੂੰ ਜਿੰਨਾ ਇੰਨਾ ਨਿੱਘ ਤੇ ਇੱਜ਼ਤ ਤੇ ਮਾਨ ਮਾਨ ਸਾਹਿਬ ਨੇ ਜੱਫੀ ਪਾ ਕੇ ਦਿੱਤਾ ਸੀ ਉਹ ਥੋੜਾ ਚਿਰ ਅਜੇ ਮਾਣਨਾ ਚਾਹੀਦਾ ਪਰ ਹੁਣ ਉਹ ਕਹਿੰਦੇ ਕਿ ਸਾਈ ਦੇ ਵਿੱਚ ਚਾਹੇ ਮੁੱਖ ਮੰਤਰੀ ਲੜੇ ਕਹਿੰਦੇ ਵੀ ਉਹਦੇ ਖਿਲਾਫ ਵੀ ਉਹ ਚੋਣ ਲੜਨ ਨੂੰ ਤਿਆਰ ਨੇ ਉਹ ਤਾਂ ਵੇਖੋ ਹਿੰਦੁਸਤਾਨ 'ਚ ਇੱਕ ਘੋੜਿਆਂ ਵਾਲਾ ਹੁੰਦਾ ਟਾਂਗੇ ਵਾਲਾ ਬੰਦਾ ਹੁੰਦਾ ਸੀ ਉਹ 18 ਰਾਸ਼ਟਰਪਤੀ ਦੀਆਂ ਚੋਣਾਂ ਲੜਿਆ ਸੀ 18 ਇਹ ਵੀ ਲੜ ਲੈਣ ਜੀ ਬਾਜਵਾ ਸਾਹਿਬ ਕਾਂਗਰਸ 'ਚ ਕੋਈ ਜਗ੍ਹਾ ਨਹੀਂ ਬਾਜਵਾ ਸਾਹਿਬ ਸ਼ੁਭੀ ਕਾਂਗਰਸ 'ਚ ਕੋਈ ਜਗ੍ਹਾ ਨਹੀਂ ਬਟ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਜਿਹੜੀ ਮਰਜ਼ੀ ਪਾਰਟੀ 'ਚ ਉਹ ਲੜਨਾ ਚਾਹਣ ਮੋਸਟ ਵੈਲਕਮ ਪਰ ਉਹ ਕਹਿ ਰਹੇ ਨੇ ਕਿ ਕਾਂਗਰਸ ਤੋਂ ਜਾਣ ਤੋਂ ਬਹੁਤ ਡੈਂਟ ਪਿਆ ਉਹਨਾਂ ਨੂੰ ਉਹਨਾਂ ਨੇ ਨਿੱਜੀ ਉਹਨਾਂ ਨੂੰ ਪਿਆ ਬਟ ਕਾਂਗਰਸ ਨੂੰ ਨਹੀਂ ਬਾਈਵਾ ਸਾਹਿਬ ਉਹ ਕਹਿੰਦੇ 27 ਦੇ ਵਿੱਚ ਆਪਾਂ ਛੱਡੀ ਆਪਾਂ ਜਿਸ ਬਾਈਵਾ ਸਾਹਿਬ ਬਾਈਵਾ ਸਾਹਿਬ ਸ਼ੁਭ ਸ਼ੁਭੀ ਬਾਰੇ ਕੀ ਕਹੋਗੇ ਦਲਵੀਰ ਸਿੰਘ ਗੋਲਡੀ ਨੇ ਆਮ ਆਦਮੀ ਪਾਰਟੀ ਛੱਡਤੀ ਹੁਣ ਕੀ ਕਹਿਣਾ ਚਾਹੁੰਦੇ ਹੋ ਉਹ ਕਹਿੰਦੇ ਵੀ ਫਿਲਹਾਲ ਮੈਂ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਆਇਆ ਮੇਰਾ ਖਿਆਲ ਜਿਹੜੀ ਪਾਰਟੀ 'ਚ ਗਿਆ ਸੀ ਉੱਥੇ ਹੀ ਉਹਨੂੰ ਰਹਿਣਾ ਚਾਹੀਦਾ ਉੱਥੇ ਹੀ ਉਹਦਾ ਆਨੰਦ ਮਾਣਨਾ ਚਾਹੀਦਾ ਉਹਦੀ ਜਿਹੜਾ ਉਹਨਾਂ ਨੂੰ ਜਿੰਨਾ ਇੰਨਾ ਨਿੱਘ ਤੇ ਇੱਜ਼ਤ ਤੇ ਮਾਨ ਮਾਨ ਸਾਹਿਬ ਨੇ ਜੱਫੀ ਪਾ ਕੇ ਦਿੱਤਾ ਸੀ ਉਹ ਥੋੜਾ ਚਿਰ ਅਜੇ ਮਾਣਨਾ ਚਾਹੀਦਾ ਪਰ ਹੁਣ ਉਹ ਕਹਿੰਦੇ ਕਿ ਸਾਈ ਦੇ ਵਿੱਚ ਚਾਹੇ ਮੁੱਖ ਮੰਤਰੀ ਲੜੇ ਕਹਿੰਦੇ ਵੀ ਉਹਦੇ ਖਿਲਾਫ ਵੀ ਉਹ ਚੋਣ ਲੜਨ ਨੂੰ ਤਿਆਰ ਨੇ ਉਹ ਤਾਂ ਵੇਖੋ ਹਿੰਦੁਸਤਾਨ 'ਚ ਇੱਕ ਘੋੜਿਆਂ ਵਾਲਾ ਹੁੰਦਾ ਟਾਂਗੇ ਵਾਲਾ ਬੰਦਾ ਹੁੰਦਾ ਸੀ ਉਹ 18 ਰਾਸ਼ਟਰਪਤੀ ਦੀਆਂ ਚੋਣਾਂ ਲੜਿਆ ਸੀ 18 ਇਹ ਵੀ ਲੜ ਲੈਣ ਜੀ ਬਾਜਵਾ ਸਾਹਿਬ ਕਾਂਗਰਸ 'ਚ ਕੋਈ ਜਗ੍ਹਾ ਨਹੀਂ ਬਾਜਵਾ ਸਾਹਿਬ ਸ਼ੁਭੀ ਕਾਂਗਰਸ 'ਚ ਕੋਈ ਜਗ੍ਹਾ ਨਹੀਂ ਬਟ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਜਿਹੜੀ ਮਰਜ਼ੀ ਪਾਰਟੀ 'ਚ ਉਹ ਲੜਨਾ ਚਾਹਣ ਮੋਸਟ ਵੈਲਕਮ ਪਰ ਉਹ ਕਹਿ ਰਹੇ ਨੇ ਕਿ ਕਾਂਗਰਸ ਤੋਂ ਜਾਣ ਤੋਂ ਬਹੁਤ ਡੈਂਟ ਪਿਆ ਉਹਨਾਂ ਨੂੰ ਉਹਨਾਂ ਨੇ ਨਿੱਜੀ ਉਹਨਾਂ ਨੂੰ ਪਿਆ ਬਟ ਕਾਂਗਰਸ ਨੂੰ ਨਹੀਂ ਬਾਈਵਾ ਸਾਹਿਬ ਉਹ ਕਹਿੰਦੇ 27 ਦੇ ਵਿੱਚ ਆਪਾਂ ਛੱਡੀ ਆਪਾਂ ਜਿਸ ਬਾਈਵਾ ਸਾਹਿਬ ਬਾਈਵਾ ਸਾਹਿਬ ਸ਼ੁਭ ਸ਼ੁਭੀ ਬਾਰੇ ਕੀ ਕਹੋਗੇ ਦਲਵੀਰ ਸਿੰਘ ਗੋਲਡੀ ਨੇ ਆਮ ਆਦਮੀ ਪਾਰਟੀ ਛੱਡਤੀ ਹੁਣ ਕੀ ਕਹਿਣਾ ਚਾਹੁੰਦੇ ਹੋ ਉਹ ਕਹਿੰਦੇ ਵੀ ਫਿਲਹਾਲ ਮੈਂ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਆਇਆ ਮੇਰਾ ਖਿਆਲ ਜਿਹੜੀ ਪਾਰਟੀ 'ਚ ਗਿਆ ਸੀ ਉੱਥੇ ਹੀ ਉਹਨੂੰ ਰਹਿਣਾ ਚਾਹੀਦਾ ਉੱਥੇ ਹੀ ਉਹਦਾ ਆਨੰਦ ਮਾਣਨਾ ਚਾਹੀਦਾ ਉਹਦੀ ਜਿਹੜਾ ਉਹਨਾਂ ਨੂੰ ਜਿੰਨਾ ਇੰਨਾ ਨਿੱਘ ਤੇ ਇੱਜ਼ਤ ਤੇ ਮਾਨ ਮਾਨ ਸਾਹਿਬ ਨੇ ਜੱਫੀ ਪਾ ਕੇ ਦਿੱਤਾ ਸੀ ਉਹ ਥੋੜਾ ਚਿਰ ਅਜੇ ਮਾਣਨਾ ਚਾਹੀਦਾ ਪਰ ਹੁਣ ਉਹ ਕਹਿੰਦੇ ਕਿ 27 ਦੇ ਵਿੱਚ ਚਾਹੇ ਮੁੱਖ ਮੰਤਰੀ ਲੜੇ ਕਹਿੰਦੇ ਵੀ ਉਹਦੇ ਖਿਲਾਫ ਵੀ ਉਹ ਚੋਣ ਲੜਨ ਨੂੰ ਤਿਆਰ ਨੇ ਉਹ ਤਾਂ ਵੇਖੋ ਹਿੰਦੁਸਤਾਨ 'ਚ ਇੱਕ ਘੋੜਿਆਂ ਵਾਲਾ ਹੁੰਦਾ ਟਾਂਗੇ ਵਾਲਾ ਬੰਦਾ ਹੁੰਦਾ ਸੀ ਉਹ 18 ਰਾਸ਼ਟਰਪਤੀ ਦੀਆਂ ਚੋਣਾਂ ਲੜਿਆ ਸੀ 18 ਇਹ ਵੀ ਲੜ ਲੈਣ ਜੀ ਬਾਜਵਾ ਸਾਹਿਬ ਕਾਂਗਰਸ 'ਚ ਕੋਈ ਜਗ੍ਹਾ ਨਹੀਂ ਬਾਜਵਾ ਸਾਹਿਬ ਸ਼ੁਭੀ ਕਾਂਗਰਸ 'ਚ ਕੋਈ ਜਗ੍ਹਾ ਨਹੀਂ ਬਟ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਜਿਹੜੀ ਮਰਜ਼ੀ ਪਾਰਟੀ 'ਚ ਉਹ ਲੜਨਾ ਚਾਹਣ ਮੋਸਟ ਵੈਲਕਮ ਪਰ ਉਹ ਕਹਿ ਰਹੇ ਨੇ ਕਿ ਕਾਂਗਰਸ ਤੋਂ ਜਾਣ ਤੋਂ ਬਹੁਤ ਡੈਂਟ ਪਿਆ ਉਹਨਾਂ ਨੂੰ ਉਹਨਾਂ ਨੇ ਨਿੱਜੀ ਉਹਨਾਂ ਨੂੰ ਪਿਆ ਬਟ ਕਾਂਗਰਸ ਨੂੰ ਨਹੀਂ ਬਾਈਵਾ ਸਾਹਿਬ ਉਹ ਕਹਿੰਦੇ 27 ਦੇ ਵਿੱਚ ਆਪਾਂ ਛੱਡੀ ਆਪਾਂ ਜਿਸ ਬਾਈਵਾ ਸਾਹਿਬ ਬਾਈਵਾ ਸਾਹਿਬ ਸ਼ੁਭ ਸ਼ੁਭੀ ਬਾਰੇ ਕੀ ਕਹੋਗੇ